वाहेगुरु जी का खालसा, श्री वाहेगुरु जी की फतेह। समूह नगर निवासियों बेनती की जाती है, जरा बेनती गौर नाल सुन लियो। बार बार कुत्ते भौंकते होंगे, इंसान नहीं भौंकते होंगे। सरकार ने एक हदायत दिती है, मेनू फोन कर दें, मैं फोन कर दिना, मैं लॉ हमिट कर दिना। मेनू लोग कहते हुंदा तां हो जाए कोरोना वायरस, पर थोनू इना दसदा मित्रो, मूह तो मक्खी नहीं उड़ रही। मूह तो कल 8-10 जण्यां दी परेड हुई है, डंडा परेड अपने पिंडियां दी, अज बाहर नहीं निकले। जिहड़ा चैना देश आ, 3000 किलोमीटर तक ऑपरेशन कर दिंदा, 3000 किलोमीटर तक। इथों बरनाले जाना औखा हो जांदा ऑपरेशन, अपने पंजाब च डाक्टरां तों लवे बैठिआं तों नहीं हुंदा। जिहड़ा चैना ने नवां चंद बनाता, नवां चंद इक होर चंद चढ़दा उत्थे, एक दा चंद कुदरती चढ़दा ते इक चढ़दा गा उत्थे उहनां दा बनाया होया। इन्नी तकड़ी साइंस आ, इटली कनेडा वर्गे देशां ने हथ खड़े करते करोना वायरस दे मूहरे, पर अपने वर्गे लोकां ने मजाक बना छड्डिया। जेकर इह बिमारी अपने पिंड दे विच जां नेड़े तेड़े आउंदी आ, अपने पिंड नूं भी पंगा खड़ा होऊ ते सारिआं नूं पंगा खड़ा होऊ। सो बेनती करदे आं, जे इह बिमारी पंजाब दे विच आउंदी आ तां अपने मूंह तों मक्खी नहीं उड़नी। मूंह तों इहदा इक्को इक परहेज हैगा वी घरे बैठो, घर दे विच घर दा कम कर लो, वाहिगुरु दा जाप जप लो। ते दूजी गल इह हैगी बई, हुण पुलिस तां आउंदी नहीं हैगी, हुण तां फौज आऊगी। फौज मित्रो, फौज डंडा परेड थोनू पता भी किवें करदी हुंदी आ, असीं तां जदों धरने ते जांदे आ खा के देख ले। सो बेनती करदे आ, कोरोना वायरस तों बचण दा इक्को इक हल आ, घरे बैठना। पुलिस ने बथेरे तरला मिनटां करके देख लिया, नाले हुण जिहड़ा वीर बाहरे जांदा मोटरसाइकल गड्डी ते, उहदा चलाण दा कटना ही कटना गा, नाले उहदों डंड बैठकां लवाउंदे आ विशक दी नेट ते खोल के देख लो। सो बेनती करदे आ दुकानदारां नूं वी, जेकर किसे दुकानदार दी दुकान खुली आ, उहदे मास्क पाया होना जरूरी आ, हत्थां ते दस्ताने पाए होने जरूरी आ, बिंदे बिंदे उस नूं हत्थ धोने चाहीदे आ। पता नहीं हुंदा बई आपां सही आ, की पता अगला कहे जा मरीज होवे। सो बेनती करदे आ बई, तुसी सावधानी दे नाल अपना सौदा जरूर बेचो, पर मैनू नहीं लगदा हैगा वी कल तो इन्हां लोकां ने दुकानां खुल्लियां छड्डन देणियां ने। 147 144 लगाती सरकार ने। बरनाले अज बहुत डांग फिरदी देखी आ, दवाई लैण गए जी डाक्टर साहब दे नाल। जो जे किसे वीर ने दवाई लैण जाना भी आ तां अपनियां रिपोर्टां लैके जायो, फिर ओह कुछ नहीं कहिंदे। नहीं तां हुण मित्रो फौज आ गई, डंडा ऑपरेट करदी आ, डंडा काले गई आ। वीडियो देख लियो तुसीं, नेट ते हरेक घरे पईआं होईआं ने यार, क्यों मजाक बना छड्डिआ। 10 उत्थे खड़े आ, 10 उत्थे खड़े आ, फिर चंगे रहांगे डंडा फरा के। डंडा उन्हां ने इहदा फेरना अपने बई, याद रखांगे ना किसे नूं मूंह दिखाउण जोगे रहना। दुबारा फेर बेनती करदे आ, जो लगातार 5 महीनिआं तों करोना दी बिमारी फैली हुई आ, करोना दी, जिहड़ा चीन देश आ, चीन चाइना, ਉਹ ਦੇਸ਼ 3000 ਕਿਲੋਮੀਟਰ ਤੇ ਆਪਰੇਸ਼ਨ ਕਰ ਦਿੰਦਾ ਬੰਦਾ ਇਹਦਾ ਕੰਪਿਊਟਰ ਦੇ ਨਾਲ, ਪਰ ਆਪਣੇ ਡਾਕਟਰਾਂ ਤੋਂ ਲਵੇ ਨਹੀਂ ਹੁੰਦਾ। ਲਵੇ ਬੈਠਿਆਂ ਤੋਂ ਕਿਤੇ ਕਿਸੇ ਦੇ ਕੁਛ ਛੱਡ ਦਿੰਦੇ ਆ, ਕੈਂਚੀ ਛੱਡਦੀ ਕਿਸੇ ਦੇ ਤੌਲੀਆ ਛੱਡਦਾ। ਉਹਨਾਂ ਦੀ ਟੈਕਨੋਲੋਜੀ ਇੰਨੀ ਤਕੜੀ ਆ ਬਈ, ਉਹਨਾਂ ਨੇ ਇੱਕ ਨਵਾਂ ਚੰਦ ਚਾੜਿਆ, ਨਵਾਂ ਚੰਦ ਜੋ ਰਾਤ ਨੂੰ ਚੜ੍ਹਦਾ ਹੁੰਦਾ ਨਵਾਂ ਚੰਦ, ਉਨ੍ਹਾਂ ਨੇ ਕੈਨੇਡਾ ਅਮਰੀਕਾ ਵਰਗੇ ਦੇਸ਼ਾਂ ਦੇ ਹੱਥ ਖੜੇ ਹੋ ਗਏ, ਹੱਥ ਇਸ ਬਿਮਾਰੀ ਦੇ ਅੱਗੇ। ਉਨ੍ਹਾਂ ਨੇ ਇੱਕੋ ਇੱਕ ਅਰਦਾਸ ਹੁਣ ਅਕਾਲ ਪੁਰਖ ਵਾਹਿਗੁਰੂ ਅੱਗੇ ਕਰਦੇ ਨੇ ਵੀ ਵਾਹਿਗੁਰੂ ਜੀ ਸਾਡਾ ਭਲਾ ਕਰੋ, ਸਾਤੋਂ ਜੋ ਪਾਪ ਹੋਇਆ ਸਾਡਾ ਭਲਾ ਕਰੋ। ਸੋ ਬੇਨਤੀ ਕਰਦੇ ਆ, ਆਪੋ ਆਪਣੇ ਘਰਾਂ ਦੇ ਅੰਦਰ ਰਹੋ। 44 ਲੱਗਣ ਦੇ ਕਾਰਨ ਜੇਕਰ ਕੋਈ ਵੀ ਵਿਅਕਤੀ ਇਹਦੀ ਉਲੰਘਣਾ ਕਰਦਾ ਫੜਿਆ ਜਾਂਦਾ, ਫੌਜ ਦੇ ਡਿੱਕੇ ਚੜ੍ਹਦਾ। ਹੁਣ ਫੌਜ ਆ ਗਈ ਪੰਜਾਬ ਦੇ ਵਿਚ, ਆਪਣੇ ਲੋਕਾਂ ਨੇ ਬਥੇਰਾ ਤੰਗ ਕਰ ਲਿਆ ਉਹਨਾਂ ਨੂੰ, ਕੁਝ ਆਪਣੇ ਪਿੰਡ ਵੀ ਮੈਨੂੰ ਲੱਗਦਾ ਵੀ ਗੇੜਾ ਦੇਣਗੇ ਅੱਜ ਸਵੇਰੀ। ਜੇ ਮਿੱਤਰੋ ਚੱਕ ਲਏ ਨਾ, ਫਿਰ ਉਹਨਾਂ ਨੇ ਡੰਡਾ ਪਰੇਡ ਇਹੋ ਜਿਹੀ ਕਰਨੀ ਆ ਵੀ ਯਾਦ ਰੱਖੋਗੇ। ਸੋ ਬੇਨਤੀ ਕਰਦਿਆਂ, ਦੇਖੋ ਕੁੱਤੇ ਦਾ ਕੰਮ ਤਾਂ ਭੌਂਕਣਾ ਹੁੰਦਾ। ਮੈਨੂੰ ਬਥੇਰੇ ਬੰਦੇ ਕਹਿੰਦੇ ਆ ਵੀ ਕਰੋਨਾ ਕਰੋਨਾ ਕਰੋਨਾ, ਜਦੋਂ ਆਊਗੀ ਦੇਖਾਂਗੇ। ਜਦੋਂ ਆ ਗਈ ਕਹਿੰਦਾ ਤੁਹਾਡੇ ਮੂੰਹ ਤੋਂ ਮੱਖੀ ਨੀ ਉੱਡਣੀ, ਮੂੰਹ ਤੋਂ ਮੱਖੀ। ਹੁਣ ਤਾਂ ਤੁਸੀਂ ਕਹਿੰਦੇ ਹੋ ਕਰੋਨਾ ਕਰੋਨਾ, ਕੀ ਕਰ ਲੂ ਕਰੋਨਾ।
ਜਦੋਂ ਕਰੋਨਾ ਆ ਗਈ ਕਿ ਨਾ ਤੁਹਾਡੇ ਮੂੰਹ ਤੋਂ ਮੱਖੀ ਨੀ ਉੱਡਣੀ, ਜੇਕਰ ਇਹ ਇੱਕ ਪਿੰਡ ਦੇ ਵਿੱਚ ਆਉਂਦੇ ਲਵੇ ਲਾਉਣੇ ਦੇ, ਸਲੇ ਤੋਂ ਲੈ ਕੇ 10 ਪਿੰਡਾਂ ਤੱਕ ਉਹਨਾਂ ਪਿੰਡਾਂ ਨੂੰ ਸੀਲ ਕਰਿਆ ਜਾਂਦਾ, ਹਰੇਕ ਪਰਿਵਾਰ ਦੇ ਮੈਂਬਰ ਨੂੰ ਚੈੱਕ ਕਰਿਆ ਜਾਂਦਾ। ਤੁਸੀਂ ਤਾਂ ਮਜ਼ਾਕ ਬਣਾ ਛੱਡਿਆ ਇਸ ਗੱਲ ਦਾ, 10 ਉੱਥੇ ਖੜ ਗਏ, 10 ਉੱਥੇ ਖੜ ਗਏ। ਮੈਂ ਆਪਦੇ ਕੋਲੋਂ ਅਲੋਸਮੈਂਟ ਨਹੀਂ ਕਰਦਾ ਹੈਗਾ, ਮੈਨੂੰ ਪ੍ਰਸ਼ਾਸਨ ਕਹਿੰਦਾ ਤਾਂ ਅਲੋਸਮੈਂਟ ਕਰਦਾਗਾ, ਜੇ ਕਿਸੇ ਨੇ ਗੱਲਬਾਤ ਕਰਨੀ ਆ ਮੇਰੇ ਨਾਲ ਕਰ ਲੈ, ਮੈਂ ਪ੍ਰਸ਼ਾਸਨ ਨਾਲ ਕਰਵਾ ਦੂੰਗਾ। ਸੋ ਬੇਨਤੀ ਇੱਕ, ਜਿਹੜੇ ਵੀਰ ਭਾਈ ਆਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾਂ ਹੋਰ ਕਿਸੇ ਇਕੱਠਾਂ ਦੇ ਵਿੱਚ ਜਾ ਕੇ ਆਏ ਨੇ, ਉਹ ਆਪਣਾ ਇਹ ਟੈਸਟ ਜ਼ਰੂਰ ਕਰਵਾਉਣ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ। ਇਹ ਟੈਸਟ ਬਿਲਕੁਲ ਫ੍ਰੀ ਹੋਊਗਾ। ਇਹ ਮਿੱਤਰੋ ਪਤਾ ਨਹੀਂ ਹੁੰਦਾ ਹੈਗਾ ਅਜਿਹੀਆਂ ਬਿਮਾਰੀਆਂ ਦਾ ਕਦੋਂ ਉੱਠ ਖੜਦੀਆਂ ਨੇਗੀਆਂ, ਟੈਸਟ ਬਿਲਕੁਲ ਫ੍ਰੀ ਹੋਊਗਾ। ਦੁਬਾਰਾ ਫੇਰ ਬੇਨਤੀ ਕਰਦੇ ਆ, ਆਪਣੇ ਪਿੰਡੋਂ ਜੇਕਰ ਜਾਂ ਰਿਸ਼ਤੇਦਾਰੀ ਚੋਂ ਕੋਈ ਵੀ, ਆਪਣੀ ਰਿਸ਼ਤੇਦਾਰੀ ਚੋਂ ਜਾਂ ਆਪਣੇ ਪਿੰਡੋਂ ਕੋਈ ਵੀ ਆਨੰਦਪੁਰ ਸਾਹਿਬ ਜਾਂ ਕਿਸੇ ਬਾਬੇ ਬੂਗਣੇ ਦੇ ਗਿਆ ਗਾ, ਤਾਂ ਉਹ ਆਪਣੇ ਟੈਸਟ ਜ਼ਰੂਰ ਕਰਾਵੇ। ਸੋ ਬੇਨਤੀ ਕਰਦੇ ਆ, ਮੰਨਣਾ ਉਹਨੇ ਆ, ਨਾ ਮੰਨਣਾ ਉਹਨੇ ਆ। 15 ਦਿਨ ਜਿਹੜੇ ਵੀਰ ਬਾਹਰੋਂ ਆਏ ਨੇ ਗੇ, ਉਹਨਾਂ ਨੂੰ ਵੀ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਆ, ਕੋਈ ਐ ਨਾ ਕਹਿ ਦੋ ਵੀ ਸੀਰਾ ਐਵੀ ਕਹੀ ਜਾਂਦਾ, ਖਣੀ ਸਾਨੂੰ ਦੇਖ ਲਿਆ ਉਹਨੇ ਫਿਰਦੇ ਨੇ, ਸਾਡੇ ਤੇ ਦਵਾ ਲਾਈ ਜਾਂਦਾ ਗਾ। ਮੈਂ ਉਹਦੇ ਦਵਾ ਨੀ ਲਾਉਂਦਾ ਹੈਗਾ। ਪ੍ਰਸ਼ਾਸਨ ਵੱਲੋਂ ਬੇਨਤੀ ਆ ਇਹ ਬਈ, ਉਹ ਵੀਰ ਘੱਟੋ ਘੱਟ 15 ਦਿਨ ਤਾਂ ਆਪੋ ਆਪਣੇ ਘਰੇ ਰਹਿਣ, ਜਿਹੜੇ ਵੀਰ ਬਾਹਰੋਂ ਆਏ ਨੇ। ਕੁਛ ਵੀਰਾਂ ਨੂੰ ਤਾਂ ਅੱਜ ਮੈਂ ਸਵੇਰੇ ਕਰਕੇ ਫੋਨ ਪੁੱਛਿਆ ਸੀਗਾ, ਬਾਈ ਤੁਹਾਨੂੰ ਕੋਈ ਇਤਰਾਜ਼ ਤਾਂ ਨੀ, ਮੈਂ ਅਲੋਸਮੈਂਟ ਤੁਹਾਡਾ ਨਾਂ ਲੈ ਕੇ ਕਰੀ ਸੀ ਜਾਂ ਐ ਬੋਲਿਆ ਸੀ, ਕਹਿੰਦੇ ਵੀਰੇ ਕੋਈ ਇਤਰਾਜ਼ ਨੀ ਹੈਗਾ। ਸੋ ਬੇਨਤੀ ਕਰਦੇ ਆ, ਜਿਹੜਾ ਕੋਰੋਨਾ ਵਾਇਰਸ ਆ ਇਹਦਾ ਇੱਕੋ ਇੱਕ ਹੱਲ ਹੈਗਾ ਬਈ, ਆਪਾਂ ਆਪੋ ਆਪਣੇ ਘਰਾਂ ਦੇ ਵਿੱਚ ਰਹੀਏ, ਵੱਧ ਤੋਂ ਵੱਧ ਪਰਹੇਜ ਰੱਖੀਏ, ਬਾਹਰੀ ਚੀਜ਼ਾਂ ਨਾ ਖਾਈਏ। ਜੇਕਰ ਖੰਘ ਜ਼ੁਕਾਮ ਜਾਂ ਬੁਖਾਰ ਚੜਦਾ ਉਹਦਾ ਇਲਾਜ ਕਰਵਾਈਏ ਡਾਕਟਰ ਤੋਂ। ਸੋ ਬੇਨਤੀ ਕਰਦੇ ਆ ਮਿੱਤਰੋ, ਘਰੇ ਬਹਿ ਜਾਓ, ਨਹੀਂ ਤਾਂ ਜੇ ਕਿਤੇ ਬਿਮਾਰੀ ਆ ਗਈ ਕਿ ਨਾ ਇਹ ਆਪਣੇ ਮੂੰਹ ਤੋਂ ਮੱਖੀ ਨੀ ਉੱਡਣੀ, ਤੁਹਾਡੇ ਨੀ ਮੇਰੇ ਵੀ ਨੀ ਉੱਡਣੀ, ਐ ਨਾ ਕਹਿ ਦੋ ਕਿ ਤਾਂ ਬੋਲੀ ਜਾਂਦਾ। ਆਨੰਦਪੁਰ ਸਾਹਿਬ ਤਾਂ ਕਹਿੰਦੇ ਜਿਹੜੇ ਬੰਦਾ ਬਲਦੇਵ ਸਿੰਘ ਦੀ ਡੈਥ ਹੋਈ ਆ, ਆਨੰਦਪੁਰ ਸਾਹਿਬ ਦੇ ਵਿੱਚ ਬਲਦੇਵ ਸਿੰਘ ਤਾਂ ਬੋਲਿਆ ਗਿਆ ਇਹ ਆਨੰਦਪੁਰ ਸਾਹਿਬ ਜਿਹੜੇ ਗਏ ਸੀਗੇ ਉੱਥੇ ਤਕਰੀਬਨ 15 ਬੰਦੇ ਕੋਰੋਨਾ ਵਾਇਰਸ ਦੇ ਸੱਕੀ ਪਾਏ ਗਏ ਸੀਗੇ, ਜੋ ਸੱਕੀ ਨਹੀਂ ਪਾਏ ਗਏ ਜਿਨ੍ਹਾਂ ਨੂੰ ਸਹੀ ਆਇਆ। ਇੱਕ ਬਠਿੰਡੇ ਏਰੀਏ ਦੇ ਪੁਲਿਸ ਮੁਲਾਜ਼ਮ ਨੂੰ ਵੀ ਆਇਆ ਗਾ ਉਹ ਕੋਰੋਨਾ ਵਾਇਰਸ। ਜੇਕਰ ਕਿਸੇ ਦਾ ਕੋਈ ਵੀ ਵੀਰ ਭਾਈ ਗਿਆ ਗਾ ਕਿਸੇ ਵੀ ਇਕੱਠ ਤੇ, ਤਾਂ ਉਹ ਆਪੋ ਆਪਣੇ ਸਰਕਾਰੀ ਹਸਪਤਾਲ ਦੇ ਵਿਚ ਪਹੁੰਚ ਕੇ ਇਹ ਟੈਸਟ ਕਰਵਾ ਸਕਦਾ। ਇਸਦਾ ਇੱਕੋ ਇੱਕ ਹੱਲ ਆ ਮਿੱਤਰੋ, ਘਰੇ ਬਹਿ ਜਾਓ, ਘਰੇ ਵਾਹਿਗੁਰੂ ਦਾ ਜਾਪ ਕਰੋ, ਅਰਦਾਸ ਕਰੋ, ਸੱਚਿਆ ਪਾਤਸ਼ਾਹ ਸੁਖ ਸ਼ਾਂਤੀ ਬਖਸ਼ੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਲੇ ਭਾਈ ਦੁਕਾਨਦਾਰਾਂ ਨੂੰ ਬੇਨਤੀ ਆ ਬਈ ਮਿੱਤਰੋ, ਦੁਕਾਨ ਜ਼ਰੂਰ ਖੋਲੋ, ਹੋ ਸਕਦਾ ਕੱਲ ਤੋਂ ਇਹ ਵੀ ਬੰਦ ਹੋ ਜਾਣਾ। ਦੁਕਾਨ ਤੇ ਕੱਲਾ ਬੰਦਾ ਹੀ ਹੋਵੇ, ਆਪਣੇ ਮੂੰਹ ਢੱਕ ਕੇ ਰੱਖਣੇ ਆ ਮਾਸਕ ਦੇ ਨਾਲ, ਹੱਥਾਂ ਦੇ ਦਸਤਾਨੇ ਪਾ ਕੇ ਰੱਖਣੇ ਆ। ਜੇ ਕਿਸੇ ਨੇ ਫੋਟੋ ਖਿੱਚ ਕੇ ਮੈਨੂੰ ਪਿੰਡ ਚੋਂ ਕਹਿ ਦਿੰਦੇ ਆ ਤੂੰ ਪਾ ਦੇ, ਜੇ ਮੈਨੂੰ ਵੀ ਪਾਤੀ ਮੈਂ ਤਾਂ ਪਾਊ, ਮੈਂ ਤਾਂ ਪ੍ਰਸ਼ਾਸਨ ਨੂੰ ਫੋਟੋ ਪਾਊ, ਕਿਉਂ ਮੇਰਾ ਹੱਕ ਬਣਦਾ। ਮੈਂ ਇਸ ਆਪਣੇ ਪਿੰਡ ਨੂੰ, ਇਸ ਦੇਸ਼ ਨੂੰ, ਇਸ ਪੰਜਾਬ ਨੂੰ ਖੁਸ਼ੀ ਵਾਸਦਾ ਦੇਖਣਾ ਚਾਹੁੰਦਾ। ਆਪੋ ਆਪਣੇ ਹੱਥ ਢੱਕ ਕੇ ਰੱਖੋ, ਮੂੰਹ ਢੱਕ ਕੇ ਰੱਖੋ, ਜਸਤਾਨੇ ਪਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।